प्रोग्राम खास खबर एक नज़र लैके हाजिर हाँ जी। जिमें कि तुहानू पता है कि इस प्रोग्राम दे विच असीं अज दे अखबारां विच छपियां सुरखियां खास खास खबरां उत्ते चर्चा करदे हां, उन्हां दी तह तक पहुँचण दा यतन करदे हां। इस सफर दे विच अज साडे नाल ने अमर उजाला अखबार दे चीफ रिपोर्टर सुरेंद्र पाल जी। सुरेंद्र पाल जी बहुत गहरी नीज रखते ने खबरां दी तह तक पहुँचण लई, तुहाडा बहुत बहुत स्वागत है जी इस प्रोग्राम दे विच। खबरां बहुत सारियां ने, तो पहला शुरू करते हैं बिहार चोणां नाल जुड़ियां होईयां खबरां तो। जिवें कि तुहानू पता है कि दो चरण बाकी रह गए ने, एक पहली तरीक वाला तो एक पंज तरीक वाला, पर मैदान काफ़ी भखिया होया। तो कल प्रधानमंत्री श्री मोदी ने वक्त वक्त थावां ते रैलियां कीतियां ने, जिहदे विच सुरेंद्र पाल जी उन्होंने एक खास गल जिहदे उप्पर ज़्यादा जोर दिता है, वह है कि जिहड़ा महागठबंधन है उन्हें बार बार ये कहा है कि जिहड़ा बाहरी ते बिहारी दे विच टक्कर है, तो उन्होंने कल कहा है कि मैं बाहरी किवें हो सकदा, मैं इस देश का प्रधानमंत्री हाँ, तो जे मैं बाहरी हाँ तो फिर गठबंधन दे विच शामिल कांग्रेस की प्रधान सोनिया गांधी की है, किवें देखदे हो इस सारी खबर नूं? देखो बिहार दे इलैक्शन जिहड़े एक पूरे देश की जौलसा उहदे उत्ते नज़र है, क्योंकि बिहार दे इलैक्शन अपनी जो मेरी अपनी थिंकिंग है या सोच है कि एक लीक तो थोड़ा जा वो हट गए ने, क्योंकि हुण जिहड़ा उत्थे माहौल है वह अंतम चरण दे विच है, और उन्दे नाल की हो रहा, उन्दे नाल सिर्फ जिहड़े हुण एलीगेशन आते जिहड़े एक दूजे दे उत्ते छीटाकशी है वह परसनल शुरू हो चुकी है, क्योंकि हजे तक जिहड़े इलैक्शन चल रहे सी नरेंद्र मोदी दे जिहड़े प्रधानमंत्री बनन तो उन्हां दे बाद दे जिहड़े कार्यकाल दे विच जो कामकार कीते गए या विकास दीआं योजनावां, धन जन योजना, बैंक मुद्रा योजना, होर स्वच्छ अभियान योजना, यह शुरू विदेशी दौरे हजे तक उन्होंने वो जड़े है दौरे उन्होंने उत्थे हाईलाइट किया जा रहा है, लेकिन जदों जिदा जिदा इलैक्शन पीक वाल चलते गए, जिदा जिदा उत्थे बिल्कुल स्टेज फाइनल आ रही है, उत्थे हुण जिहड़े वो इलैक्शन का दौर है जिहड़ा उन्दे विच जिहड़ा रौले रप्पे वाला दौर है हुण परसनल शुरू हो चुका है। ये और जिहड़ा कहना कि मैं बारी हाँ या वह बारी हाँ, ये उहदा ही एक जिहड़ी है कड़ी है, क्योंकि सब नूं पता है कि जिहड़ी सोनिया गांधी जी ने ये विदेशी मूल दे महिला ने, लेकिन इहदे नाल हुण ये परसनल जिहड़ी जंग है ये परसनल वाल कन्वर्ट हो चुकी हुई है, क्योंकि पिछे जी जिस तरह नीतीश कुमार और लालू जी का गठबंधन उत्थे होया, उन्हां दे नाल कांग्रेस पार्टी ने भी अलायंस किया, उत्थे महागठबंधन बनिया, जरूर जिहड़ी है केंद्र दे विच सत्तासीन जिहड़ी सरकार है भाजपा, क्योंकि उन्होंने उन्दे विच थोड़ा जिहा झटका जरूर लगा, क्योंकि उन्हों का एक बहुत महागठबंधन उत्थे जो भी रिपोर्ट्स आ रही ने कि काफ़ी हैवी चल रहा और बहुत जबरदस्त टक्कर उत्थे चल रही है, क्योंकि ये हुण जिहड़ी इलैक्शन है ये कहा जाता है कि देश के विच जिहड़ा बिहार और यूपी की जंग जित जाता है वह देश की सत्ता के उत्ते लगातार काबज रहा, क्योंकि आप पुराने समय च भी देखते आ रहे हैं कि जिवें यूपी और जिवें बिहार के विच कांग्रेस का लगातार शासन रहा देश दे विच, कांग्रेस दे उन्ने समय चर इंदिरा गांधी राजीव गांधी दी सरकार कायम रही, ठीक है, क्योंकि ये बीजेपी दा ना एक प्रेस्ट इशू बन चुका है कि असी बिहार बिहार तो बाद यूपी यूपी दे इलैक्शन जीतने हैं, और उन्दे लई जिहड़ा वा हुण वो हर जिहड़ी है उपराले किए जा रहे हैं, भावें प्रधानमंत्री नरेंद्र मोदी जी होण ते भावें बीजेपी के प्रेजिडेंट अमित शाह जी होण। देखो महागठबंधन दे विच जे उन्होंने, मैं अगे कह रहा कि नीतीश कुमार ने जिहड़े सूबे दे विच विकास किए है वह सारिया चीज़ा हुण एक साइडलाइन हो गई हैं, हुण तां सिर्फ ये चल रही है जी ये बंदे कट्टरवादी ने जी ये उन्होंने खिलाफ ने स्पैशल कम्युनिटी विकास वाली गल डिवेलपमेंट के मुद्दे देश के जिहदे विच देखो अज 2014 के इलैक्शन तो बाद डेढ़ साल तो उत्ते प्रधानमंत्री नरेंद्र मोदी जी ने अपनी कुर्सी संभाले हो चुके हैं, और डेढ़ साल के जो जो काम उन्होंने किए हैं बिहार के एक भी उस चीज़ का मुद्दा नहीं बनया, बिहार के मुद्दा बन रहा परसनली इन्होंने मैं आह वर्ड कहे है, इन्होंने कहा जी पटाखा फोड़ांगे, इन्होंने कहा जी इसी गलते मैं आ रहा है कि बीजेपी प्रधान जेडे अमित शाह ने उन्होंने कल ये बयान दे दिता कि अगर गलती नाल भी बीजेपी बिहार के हारी तो पाकिस्तान पटाके चलणगे, इस बयान नू बहुत ज़्यादा जिहड़ा है वो जिहड़े साडे हैगे राजनीतिक लोग ने उन्होंने काफ़ी गहरे रूप दे विच लिया, तो ये उत्ते टीका टिप्पणी चल रही है, किवें महसूस करदे हो? बिल्कुल जौल साहब, देखो मैं अगे तुहाडे नाल हुणे डिस्कस कर रहा सी कि जिहड़े इलैक्शन आ लीक तो हट चुके आ, और बीजेपी अगर किसी स्टेट चो हार जाती है तो वह पटाके चलना मैनू नहीं लगता कि पाकिस्तान दे नाल कोई मतलब है, लेकिन ये लोगों के मन च एक जिहड़ा ना वह फैलाया जा रहा वै एक भावना पैदा की जा रही है कि बीजेपी और जिहड़ी केंद्र दे विच सरकार है ये पाकिस्तान दीआं गतिविधियां नूं ठल यही पा सकती है, या जिहड़ियां उत्थां दीआं टैररिस्ट एक्टिविटी है
ਉਹਨਾਂ ਨੂੰ ਕੰਟਰੋਲ ਇਹੀ ਕਰ ਸਕਦੀ ਆ ISI ਜਾਂ ਪਾਕਿਸਤਾਨ ਦੀਆਂ ਜਿਹੜੀਆਂ ਹੋਰ ਖੁਫੀਆ ਏਜੰਸੀਆਂ ਜਿਹੜੀਆਂ ਉਹਨਾਂ ਦੀਆਂ, ਲੇਕਿਨ ਇਹ ਤੋਂ ਸਾਰੀਆਂ ਹਟ ਇਹ ਚੀਜ਼ਾਂ ਤੋਂ ਹਟ ਕੇ ਨਾ ਜਿਹੜੀ ਗੱਲ ਕਰਨ ਵਾਲੀ ਆ, ਜਿਹੜੀ ਗੱਲ ਕਰਨ ਵਾਲੀ ਹੈ ਕਿ ਇਹਦਾ ਕੋਈ ਵੀ ਉਹਦੇ ਨਾਲ ਕੋਈ ਤਾਲੁਕਾਤ ਨਹੀਂ ਹੈ, ਲੇਕਿਨ ਲੋਕਾਂ ਨੂੰ ਬਸ ਅਸੀਂ ਵੋਟ ਕਿੱਦਾਂ ਲੈਣੇ ਆ ਉਹਦੇ ਉੱਤੇ ਚੱਲ ਰਿਹਾ। ਹਾਂ, ਇਹ ਚੀਜ਼ਾਂ ਦੇ ਨਾਲ ਸਗੋਂ ਉਲਟਾ ਪੂਰੇ ਵਰਲਡ ਦੇ ਵਿੱਚ ਮੈਸੇਜ ਬਹੁਤ ਤਰੀਕੇ ਨਾਲ ਗਲਤ ਜਾ ਰਿਹਾ। ਉਹਦੇ ਇੱਕ ਖਬਰ ਇਹਦੇ ਨਾਲ ਹੀ ਜਿਹੜੀ ਇਹ ਵੀ ਜੁੜੀ ਹੋਈ ਹੈ ਕਿ ਇੰਟਰਨੈਸ਼ਨਲ ਰੇਟਿੰਗ ਏਜੰਸੀ ਜਿਹੜੀ ਮੂਡੀਜ਼ ਹੈ, ਉਹਨੇ ਕੱਲ੍ਹ ਇੱਕ ਬਿਆਨ ਜਾਰੀ ਕਰਕੇ ਇਹ ਕਹਿ ਦਿੱਤਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਆਪਣੇ ਜਿਹੜੇ ਆਗੂ ਨੇ ਉਹਨਾਂ ਦੀ ਜਿਹੜੇ ਬਿਆਨਬਾਜ਼ੀ ਆਉਂਦੀ ਤਰ੍ਹਾਂ ਤਰ੍ਹਾਂ ਦੀ ਅਸਹਿਣਸ਼ੀਲਤਾ ਵਾਲੀ, ਉਹਦੇ ਉੱਤੇ ਜ਼ਰੂਰ ਜਿਹੜਾ ਉਹ ਕਾਬੂ ਪਾਉਣਾ ਚਾਹੀਦਾ। ਇਹਦੇ ਨਾਲ ਜਿਹੜਾ ਉਹ ਦੇਸ਼ ਦੇ ਵਿਕਾਸ ਨੂੰ ਵੀ ਧੱਕਾ ਲੱਗਦਾ ਅਤੇ ਇੰਟਰਨੈਸ਼ਨਲੀ ਇਹਦੀ ਜਿਹੜੀ ਹੈ ਉਹ ਸਾਖ ਵੀ ਵਿਗੜਦੀ ਹੈ। ਕਿਵੇਂ ਦੇਖਦੇ ਹੋ? ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ, ਇੰਟਰਨੈਸ਼ਨਲ ਲੈਵਲ ਦੇ ਉੱਤੇ ਜਦੋਂ ਅਸੀਂ ਸਮਾਜਿਕ ਅਸਹਿਣਸ਼ੀਲਤਾ ਜਾਂ ਧਾਰਮਿਕ ਅਸਹਿਣਸ਼ੀਲਤਾ ਦੀ ਗੱਲ ਕਰਦੇ ਹਾਂ, ਉਹਦੇ ਨਾਲ ਜਿਹੜੀਆਂ ਪੂਰੇ ਵਰਲਡ ਦੀਆਂ ਜਿਹੜੀਆਂ ਕੰਟਰੀਜ਼ ਹੈ ਉਸ ਮੈਸੇਜ ਉਹਨਾਂ ਤੱਕ ਕਨਵੇ ਹੁੰਦਾ, ਕਿਉਂਕਿ ਹਰ ਦੇਸ਼ ਦੇ ਵਿੱਚ ਉਹਨਾਂ ਦੀਆਂ ਏਜੰਸੀਜ਼ ਕੰਮ ਕਰ ਰਹੀਆਂ। ਹੁਣ ਮੰਨ ਲਓ, ਮੈਂ ਇੱਕ ਤੁਹਾਨੂੰ ਐਗਜ਼ਾਮਪਲ ਹੀ ਦੇਣਾ, ਇੱਕ ਪਰਸਨਲ ਐਗਜ਼ਾਮਪਲ ਹੀ ਹੈ ਕਿ ਮੇਰੇ ਪਰਿਵਾਰ ਦੇ ਕੁਝ ਸਦੱਸਯ, ਜਿਨ੍ਹਾਂ ਵਿੱਚ ਇੱਕ ਜਗਦੀਪ ਬਹੁਤ ਅੱਛੇ ਨੇ ਉੱਥੋਂ ਚਾਟਮ ਕੈਂਟ ਤੋਂ, ਔਰ ਇੱਕ ਗੁਰਬਿੰਦਰ ਕੌਰ ਗੈਬੀ ਜੀ, ਦੇ ਆਰ ਵੈਰੀ ਬੋਰਨ ਟੂ ਦਾ ਇੰਗਲੈਂਡ, ਉਹ ਇੰਗਲੈਂਡ ਦੇ ਜੰਮੇ, ਔਰ ਉਹਨਾਂ ਦੇ ਮਨ ਦੇ ਵਿੱਚ ਵੀ ਜਿਹੜੀ ਗੁਰਬਿੰਦਰ ਕੌਰ ਕੱਲ੍ਹ ਮੈਨੂੰ ਦੱਸ ਰਹੇ ਸੀ, ਬਈ ਵੀ ਆਰ ਵੈਰੀ ਸਕੇਅਰਡ, ਬਈ ਅਸੀਂ ਇੰਨੇ ਡਰੇ ਹੋਏ ਹਾਂ, ਬਈ ਇੱਥੇ ਕੀ ਹੋ ਰਿਹਾ, ਇੱਥੇ ਇੱਕ ਦੂਜੇ ਨੂੰ ਕਿਰਪਾਨਾ ਲੈ ਕੇ ਮਾਰਦੇ ਪਏ ਨੇ। ਮਤਲਬ ਪੂਰੇ ਵਰਲਡ ਦੇ ਵਿੱਚ ਇੱਕ ਮੈਸੇਜ ਕੀ ਜਾ ਰਿਹਾ, ਮੈਸੇਜ ਇਹ ਜਾ ਰਿਹਾ ਕਿ ਨਹੀਂ, ਇਹ ਕੰਟਰੀ ਜਿਹੜੀ ਹੈ ਪਤਾ ਨਹੀਂ ਇਹ ਧਾਰਮਿਕ ਭੇਦਭਾਵ 'ਚ ਫਸ ਗਈ ਹੋਈ ਹੈ, ਇੱਥੇ ਕਤਲੇਆਮ ਆਪਸ 'ਚ ਧਰਮਾਂ ਕਰਕੇ ਹੋ ਰਿਹਾ। ਜਿੱਦਾਂ ਜਿੱਦਾਂ ਅਸੀਂ ਕਿਸੇ ਧਰਮ ਦੇ ਖਿਲਾਫ ਬੋਲਦੇ ਹਾਂ, ਹੁਣ ਜਦੋਂ ਦੀ ਇਹ ਸਰਕਾਰ ਬਣੀ ਹੈ, ਮੈਂ ਚਲੋ ਕਿਉਂਕਿ ਐਜ਼ ਏ ਜਰਨਲਿਸਟ ਅਸੀਂ ਬਹੁਤ ਸਰਵੇ ਕਰੀਦਾ, ਉਸ ਤੋਂ ਬਾਅਦ ਅਗਰੈਸਿਵਨੈਸ ਦੇਸ਼ ਦੇ ਵਿੱਚ ਬੜੀ ਇੱਕ ਖੜੀ ਹੋਈ ਹੈ, ਕਿਉਂਕਿ ਇਹਨਾਂ ਦਾ ਕੰਟਰੋਲ ਜਿਹੜਾ ਨਾ ਉਹ ਆਪਣੀਆਂ ਸੰਗਠਨ ਨਹੀਂ ਪੂਰਾ ਹੋ ਪਾ ਰਿਹਾ। ਤੁਸੀਂ ਨਰਿੰਦਰ ਮੋਦੀ ਜੀ ਦੇ ਜਿਹੜੇ ਪਿੱਛੇ ਆਪਾਂ ਬੈਕਬੋਨ ਜਿਹਨੂੰ ਕਹੀ ਜਾਂਦੀ ਹੈ ਰਾਸ਼ਟਰੀ ਸੰਘ, ਪਿੱਛੇ ਜੀ ਉਹਨਾਂ ਦਾ ਸਟੇਟਮੈਂਟ ਆਇਆ ਕਿ ਪੂਰੇ ਦੇਸ਼ ਕੋ ਹਿੰਦੂ ਰਾਸ਼ਟਰ ਬਣਾਉਣਾ ਹੈ, ਇੱਕ ਹਿੰਦੂ ਪੂਰੇ ਵਿਸ਼ਵ ਕੋ ਦਿਸ਼ਾ ਦੇਗਾ। ਵਾਏ, ਜਦੋਂ ਇੱਕ ਤੁਹਾਡਾ ਚੁਣਿਆ ਹੋਇਆ ਨੁਮਾਇੰਦਾ ਦੇਸ਼ ਦਾ ਪ੍ਰਧਾਨ ਮੰਤਰੀ ਬਣ ਗਿਆ, ਉਹ ਸਾਰੇ ਧਰਮਾਂ ਦਾ, ਬਿਲਕੁਲ ਉਹਦਾ ਕਿਸੇ ਧਰਮ ਨਾਲ ਤਾਲੁਕਾਤ ਨਹੀਂ ਰਹਿ ਜਾਂਦਾ, ਉਹ ਹਿੰਦੂ ਜਿਹੜਾ ਨਾ ਉਹ ਵਰਡ ਪਿੱਛੇ ਪਿੱਛੇ ਰਹਿ ਜਾਂਦਾ, ਭਾਰਤ ਵਰਡ ਜਿਹੜਾ ਉਹ ਅੱਗੇ ਆ ਜਾਂਦਾ। ਉਹਦੇ ਵਿੱਚ ਭਾਵੇਂ ਸਿੱਖ ਨੇ, ਭਾਵੇਂ ਈਸਾਈ ਨੇ, ਭਾਵੇਂ ਕ੍ਰਿਸਚਨਸ ਨੇ, ਭਾਵੇਂ ਮੁਸਲਿਮ ਨੇ, ਹਰ ਧਰਮ ਜਿਹੜਾ ਉਹ, ਕਿਉਂਕਿ ਵੋਟ ਉਹਨਾਂ ਨੂੰ ਇਕੱਲੇ ਇੱਕ ਸੈਕਟਰ ਨੇ ਨਹੀਂ ਪਾਈ, ਵੋਟ ਪੂਰੇ ਦੇਸ਼ ਨੇ ਉਹਨਾਂ ਨੂੰ ਇੱਕ ਕ੍ਰਾਂਤੀ ਦੀ ਲਹਿਰ ਲਿਆ ਕੇ ਪਾਈ ਹੈ। ਮੈਨੂੰ ਯਾਦ ਹੈ ਕਿ ਜਦੋਂ ਪਿਛਲੀ ਡਾਕਟਰ ਮਨਮੋਹਨ ਸਿੰਘ ਜੀ ਹੋਰਾਂ ਦੀ ਸਰਕਾਰ ਸੀ, ਦੇਸ਼ ਦੇ ਵਿੱਚ ਇੱਕ ਰੈਵੋਲਿਊਸ਼ਨ ਆਇਆ, ਕ੍ਰਾਂਤੀ, ਬਈ ਅਸੀਂ ਇਹ ਤਖਤਾ ਕਿੱਦਾਂ ਪਲਟਣਾ। ਇਹ ਹੈ ਕਿ ਆਪਾਂ ਬਾਕੀ ਦੇਸ਼ਾਂ ਵਾਂਗੂ ਲੋਕ ਸੜਕਾਂ 'ਤੇ ਆ ਕੇ ਇੱਕ ਦੂਜੇ ਨਾਲ ਸੱਤਾ ਨਹੀਂ ਖੋਈ, ਬੜੇ ਤਰੀਕੇ ਨਾਲ ਡੈਮੋਕ੍ਰੇਟਿਕ ਰਾਈਟ ਨਾਲ ਵੋਟਾਂ ਪਾਈਆਂ, ਔਰ ਤੁਸੀਂ ਦੇਖਿਆ ਉਹਦੇ ਨਾਲ ਪੂਰੇ ਦੇਸ਼ ਦੇ ਵਿੱਚ ਇੱਕ ਐਨ ਚੇਂਜ ਹੋ ਗਿਆ। ਚੇਂਜ ਹੋਣ ਦੇ ਨਾਲ ਨਵੀਂ ਗੌਰਮੈਂਟ ਦਾ ਗਠਨ ਹੋਇਆ, ਔਰ ਪਹਿਲੀ ਵਾਰ ਇੱਦਾਂ ਜ਼ਬਰਦਸਤ ਬਦਲਾਵ ਜਿਹੜੇ ਆ ਹਿੰਦੁਸਤਾਨ ਦੀ ਸਿਆਸਤ 'ਚ ਹੋਇਆ। ਲੋਕਾਂ ਨੂੰ ਇੱਕ ਆਸ਼ਾ ਦੀ ਕਿਰਨ ਨਜ਼ਰ ਆਈ ਕਿ ਦੇਸ਼ ਨੂੰ ਇੱਕ ਸਹੀ ਦਿਸ਼ਾ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣ ਕੇ ਦੇ ਸਕਦੇ ਨੇ। ਲੋਕਾਂ ਨੇ ਆਪਣਾ ਉਹਨਾਂ ਨੂੰ ਮੈਂਡੇਟ ਦਿੱਤਾ, ਲੇਕਿਨ ਉਸ ਤੋਂ ਬਾਅਦ ਜਿੱਦਾਂ ਜਿੱਦਾਂ ਉਹਨਾਂ ਨੂੰ ਮੈਂਡੇਟ ਮਿਲਿਆ, ਉਸ ਤੋਂ ਬਾਅਦ ਜਿਹੜੇ ਸੰਗਠਨ ਸੀਗੇ ਉਹ ਐਕਟਿਵ ਹੋ ਗਏ। ਸਾਧਵੀ ਪ੍ਰਾਚੀ ਨੇ ਉਹਨਾਂ ਦੇ ਆਪਣੇ ਸਟੇਟਮੈਂਟਸ ਆਉਂਦੀਆਂ, ਬਈ ਜਿੰਨੇ ਇੱਦਾਂ ਬੋਲਣਾ ਉਹ ਪਾਕਿਸਤਾਨ ਚਲਾ ਜਾਵੇ। ਸੰਗੀਤ ਸੋਮ ਨੇ ਉਹ ਕੁਛ ਬੋਲ ਦਿੰਦੇ ਨੇ, ਪਿੱਛੇ ਜੀ ਹਰਿਆਣਾ ਦੇ ਸੀਐਮ ਦਾ ਕਿੱਡਾ ਅਗਰੈਸਿਵ ਸਟੇਟਮੈਂਟਸ ਆ ਗਿਆ, ਬਈ ਹਾਂ ਜਿੰਨੇ ਬੀਫ ਖਾਣਾ ਜੀ ਉਹ ਪਾਕਿਸਤਾਨ ਚਲਾ ਜਾਏ। ਦੇਖੋ, ਇਹਦੇ ਨਾਲ ਹਰ ਧਰਮ ਦਾ ਮੈਂ ਸੋਚਦਾ ਕਿ ਸਤਿਕਾਰ ਕਰਨਾ ਚਾਹੀਦਾ, ਔਰ ਘੱਟੋ ਘੱਟ ਜਿਹੜੀ ਉਹਦੇ ਨਾਲ ਕੀ ਹੋ ਰਿਹਾ ਹੁਣ ਦੇਸ਼ ਵਿੱਚ ਇੱਕ ਮਾਹੌਲ ਜਿਹੜਾ ਨਾ ਪੈਦਾ ਹੋ ਰਿਹਾ। ਇਤਿਹਾਸਕਾਰ ਜਿਹੜੇ ਆ ਔਰ ਵਾਪਸ ਲੁਟਾ ਰਹੇ ਨੇ ਆਪਣੇ ਪਦਕ, ਲੇਖਕ ਜਿਹੜੇ ਆ ਉਹ ਪਦਕ ਲੜਾ ਰਹੇ ਨੇ, ਕੱਲ੍ਹ ਵਿਗਿਆਨਿਕ ਜਿਹੜੇ ਸੀਗੇ ਭਾਰਗਵ ਜੀ ਉਹਨਾਂ ਨੇ ਵੀ ਕਹਿ ਦਿੱਤਾ ਕਿ ਮੈਂ ਆਪਣਾ ਪਦਮ ਵਿਭੂਸ਼ਣ ਲਟਾ ਦੇਣਾ। ਇਹਦੇ ਨਾਲ ਕੀ ਹੋ ਰਿਹਾ, ਦੇਸ਼ ਦੀ ਡਾਇਰੈਕਸ਼ਨ ਭਟਕ ਗਈ ਹੈ। ਦੇਸ਼ ਜਾ ਰਿਹਾ ਸੀ ਕ੍ਰਾਂਤੀ ਵੱਲ, ਦੇਸ਼ ਜਾ ਰਿਹਾ ਸੀ ਵਿਕਾਸ ਵੱਲ, ਦੇਸ਼ ਦਾ ਟਰਨ ਹੋ ਗਿਆ ਇੱਧਰ ਆਪਣੀ ਸਮਾਜਿਕ ਅਸਹਿਣਸ਼ੀਲਤਾ ਵੱਲ। ਅੱਛਾ, ਉਹਦੇ ਨਾਲ ਕੀ ਹੋ ਗਿਆ, ਉਹਦੇ ਨਾਲ ਇੱਕ ਨਵੀਂ ਦੇਸ਼ 'ਚ ਬਹਿਸ ਛਿੜ ਗਈ, ਬਹਿਸ ਕਿਉਂਕਿ ਸਾਡੇ ਮੁਸਲਿਮ ਭਾਈਚਾਰੇ ਦੇ ਵੀ ਲੋਕ, ਹੋਰ ਈਸਾਈ ਭਾਈਚਾਰੇ ਦੇ ਵੀ ਲੋਕ ਪੂਰੇ ਵਰਲਡ ਦੇ ਵਿੱਚ ਨੇ, ਸਿੱਖ ਭਾਈਚਾਰੇ ਦੇ ਲੋਕ, ਅਮੈਰੀਕਾ ਚਲੇ ਜਾਓ, ਇੰਗਲੈਂਡ ਚਲੇ ਜਾਓ, ਕੈਨੇਡਾ ਚਲੇ ਜਾਓ, ਹਰ ਜਗ੍ਹਾ ਨੇ ਉਹਨਾਂ ਦੇ ਮਨ 'ਚ ਇੱਕ ਪੈਨਿਕ ਖੜਾ ਹੋ ਗਿਆ, ਬਈ ਖਰੇ ਹਿੰਦੂ ਜਿਹੜਾ ਵਾ ਰਾਸ਼ਟਰ ਜਿਹੜਾ ਹਿੰਦੂ ਬਣਨ ਜਾ ਰਿਹਾ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਔਰ ਇਹ ਮੂਡੀਜ਼ ਕੰਪਨੀ ਨੇ ਜੋਲ ਸਾਹਿਬ ਜਿਹੜਾ ਸਰਵੇ ਦਿੱਤਾ, ਇਟ ਇਜ਼ ਅ ਵੈਰੀ ਮਤਲਬ ਸੈਂਸਿਟਿਵ, ਇਹ ਦੇਸ਼ ਨੂੰ ਇੱਕ ਬੜਾ ਇਸੇ ਰੈੱਡ ਅਲਾਰਮ ਫੋਰ ਦਾ ਅਵਰ ਹਿੰਦੁਸਤਾਨ ਕੰਟਰੀ ਲਈ ਇੱਕ ਬਹੁਤ ਖਤਰੇ ਦੀ ਕੰਟਰੀ ਹੈ ਕਿ ਅਸੀਂ ਅਗਰ ਇਸ ਚੀਜ਼ਾਂ 'ਚੋਂ ਨਾ ਨਿਕਲੇ, ਸਾਡੇ ਜਿਹੜਾ ਅਸੀਂ ਵਿਕਾਸ ਦਾ ਦੌਰ ਚੱਲ ਰਿਹਾ ਉਹ ਖਤਮ ਹੋ ਜਾਏਗਾ। ਦੇਖੋ, ਉਹ ਮੂਡੀਜ਼ ਨੇ ਇਹ ਵੀ ਗੱਲ ਆਪਣੇ ਸਰਵੇ ਦੇ ਵਿੱਚ ਕਿਹਾ
कि राज्य सभा दे विच जिहड़ा वा उह विपक्ष दे कोल जिहड़ा वा उह कांग्रेस दीआं बहुमत सीटां ने। अगर असी विकास दे एजेंडे नूं पास नहीं करा पाए, GST बिल या होर बिल लटके पास नहीं करा पाए, ये मुद्दे है ते हिंदुस्तान बहुत पिछड़ जाएगा। ये विच उन्होंने स्पैशल मैनशन किया है कि हिंदुस्तान की GDP जिहड़ी है ਉਹ 7.3 ਉਹੀ ਬਣੀ ਰਹਿ ਜਾਣੀ ਹੈ, ਕੋਈ ਚੇਂਜ ਨਹੀਂ ਆਣਾ। ਔਰ ਜਿਹੜੇ ਇੱਥੋਂ ਦੇ ਇਕਨੋਮਿਕ ਰਿਫੋਰਮਸ ਨੇ, ਜਿਹੜੇ ਇੱਥੇ ਡਿਜੀਟਲ ਇੰਡੀਆ ਨੇ, ਮੇਕ ਇਨ ਇੰਡੀਆ ਨੇ, ਇਨਵੈਸਟਮੈਂਟਸ ਫਰੋਮ ਅਦਰ ਕੰਟਰੀਜ਼ ਨੇ, ਉਹ ਹੋ ਹੀ ਨਹੀਂ ਸਕਦੀਆਂ। ਹੁਣ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਇਫ ਸੰਬੋਡੀ, ਕੋਈ ਬੰਦਾ ਬਾਹਰੋਂ ਇੰਗਲੈਂਡ ਤੋਂ ਇੱਥੇ ਪੈਸਾ ਲਗਾਉਣਾ ਚਾਹੁੰਦਾ, ਹੁਣ ਜਿਨ੍ਹਾਂ ਦੀ ਮੈਂ ਜੇ ਸਿੰਘ ਦੀ ਗੱਲ ਕਰ ਰਿਹਾ ਸੀ, ਜਗਦੀਪ ਹੋਰੀ, ਉਹ ਇੱਥੇ ਇਨਵੈਸਟ ਕਰਨ ਆਏ ਸੀ, ਬਟ ਜਦੋਂ ਉਹਨਾਂ ਨੂੰ ਇੱਥੇ ਦਾ ਮਾਹੌਲ ਸੁਖਾਵਾਂ ਨਹੀਂ ਲੱਗਿਆ, ਉਹਨਾਂ ਨੇ ਦੇਖੋ ਮੇਰੇ ਨਾਲ ਇੱਕ ਪਰਿਵਾਰਕ ਡਿਸਕਸ਼ਨ ਕੀਤੀ ਕਿ ਕਹਿੰਦੇ ਨਹੀਂ ਯਾਰ ਇੱਥੇ ਪੈਨਿਕ ਬਹੁਤ ਹੈ, ਅਸੀਂ ਕਿੱਥੇ ਇਨਵੈਸਟ ਕਰਾਂਗੇ। ਔਰ ਦੇ ਉਹ ਹੁਣ ਕੀ ਕਰ ਰਹੇ ਨੇ, ਉਹ NRIs ਜਿਹੜੇ ਨੇ ਸਪੈਸ਼ਲੀ NRIs ਤੇ, ਉਹ ਆਪਣਾ ਇੱਥੋਂ ਪੈਸਾ ਇਕੱਠਾ ਕਰਕੇ ਆਪਣੇ ਮੁਲਕ ਵੱਲ ਵਾਪਸ ਜਾ ਰਹੇ ਨੇ। ਔਰ ਇਹਦੇ ਨਾਲ ਦੇਸ਼ ਦੇ ਵਿੱਚ ਇੱਕ ਮਾਹੌਲ ਜਿਹੜਾ ਨਾ ਤਣਾਅ ਵਾਲਾ, ਹੁਣ ਦਾਦਰੀ ਕਾਂਡ ਇਸੇ ਦਾ ਇੱਕ ਕੜੀ ਹੈ, ਕਿਉਂਕਿ ਇਹ ਜਿਹੜੇ ਬੋਲ ਨੇ, ਇਹ ਬੋਲਾਂ ਕਰਕੇ ਹੀ ਇੱਕ ਅਨਾਊਂਸਮੈਂਟ ਮੰਦਰ ਦੇ ਵਿੱਚੋਂ ਕਰ ਦਿੱਤੀ ਜਾਂਦੀ ਹੈ ਕਿ ਜੀ ਉਸ ਬੰਦੇ ਨੇ ਜਿਹੜਾ ਵਾ ਇਹ ਹੱਤਿਆ ਕਰ ਦਿੱਤੀ ਹੈ, ਜਿਹਦੀ ਆਪਾਂ ਹਿੰਦੂ ਧਰਮ 'ਚ ਆਸਥਾ ਹੈ, ਜਿਹਦੀ ਉਹਨਾਂ ਦੀ ਹੱਤਿਆ ਕਰ ਦਿੱਤੀ ਹੈ, ਔਰ ਲੋਕ ਉਹਦਾ ਘਰ ਸਾੜ ਰਹੇ ਨੇ ਸਿਰਫ ਬੋਲਦੇ ਕਰਕੇ। ਅਫਵਾਹਾਂ ਦਾ ਦੌਰ ਵੀ ਇਹਦੇ ਵਿੱਚ ਕਾਫੀ ਜਿਹੜਾ ਉਹ ਗਲਤ ਰੋਲ ਅਦਾ ਕਰ ਰਿਹਾ, ਜਿਵੇਂ ਹਰਿਆਣੇ ਵਾਲੀ ਵੀ ਕੱਲ ਖਬਰ ਆ ਰਹੀ ਹੈ ਕਿ ਜਿਹੜੀ ਆਮ ਤੌਰ ਤੇ ਕਿਹਾ ਜਾਂਦਾ ਸੀਗਾ ਕਿ ਉਹ ਬਾਹਰੋਂ ਅੱਗ ਲਾ ਕੇ ਉਹ ਜਿੰਦਾ ਸਾੜ ਦਿੱਤੇ ਹਰਿਆਣੇ ਵਾਲੇ ਜਿਹੜੇ ਸੀ, ਉਹ ਆ ਗਈ ਕਿ ਇੱਦਾਂ ਜੀ ਉਹ ਅੱਗ ਅੰਦਰੋਂ ਲੱਗੀ ਸੀਗੀ। ਮਤਲਬ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਕਿ ਇਸ ਵੇਲੇ ਅਫਵਾਹਾਂ ਦਾ ਜਿਹੜਾ ਦੌਰ ਹੈ ਨਾ ਉਹ ਵੀ ਵਿਗਾੜਦਾ। ਜੋਲ ਸਾਹਿਬ, ਇਹ ਬਿਲਕੁਲ ਸਹੀ ਗੱਲ ਹੈ। ਦੇਖੋ ਮੈਂ ਤੁਹਾਨੂੰ ਹੁਣ ਇਹੀ ਗੱਲ ਕਰ ਰਿਹਾ ਕਿ ਪਿੱਛੇ ਜੀ ਮੈਂ ਸਵਾਮੀ ਯੋਗੀਨਾਥ ਜਿਹੜੇ BJP ਦੇ ਨੇ, ਫਾਇਰ ਬ੍ਰਾਂਡ ਨੇ ਦਿੱਤੇ, ਉਹਨਾਂ ਦੀ ਮੈਂ ਨਾ ਸਪੀਚ ਸੁਣ ਰਿਹਾ ਸੀ। ਉਹ ਇੱਕ ਲੇਡੀ ਦਾ ਕਬਰ ਦੇ ਵਿੱਚੋਂ ਸ਼ਵ ਨਿਕਾਲ ਕੇ ਅਤੇ ਉਹਨੂੰ ਦੁਬਾਰਾ ਚੈੱਕ ਕਰਵਾਇਆ ਗਿਆ ਸੀ ਉਸ ਟੋਪਿਕ ਦੇ ਉੱਤੇ। ਉਹਨਾਂ ਦੇ ਨਾਲ ਖੜ੍ਹੇ ਸੱਜਣ ਨੇ ਮਾਈਕ ਦੇ ਉੱਤੇ ਸਪੀਚ ਦਿੱਤੀ ਕਿ ਦੇਖੋ ਇਸ ਦੇਸ਼ ਦੇ ਵਿੱਚ ਹਿੰਦੂ ਜਿਹੜੇ ਨੇ ਉਹ ਬੜੇ ਉਦਾਰਵਾਦੀ ਨੇ, ਇਸ ਕਰਕੇ ਬਾਕੀ ਧਰਮ ਦੇ ਲੋਕ ਇੱਥੇ ਨੂੰ ਅਸੀਂ ਉਹਨਾਂ ਨੂੰ ਪਨਾਹ ਦਿੱਤੀ ਹੋਈ ਹੈ ਰਹਿਣ ਲਈ। ਇਹ ਵਰਡ ਨਹੀਂ ਕਹਿਣਾ ਚਾਹੀਦਾ। ਜਿੰਨਾ ਕੁ ਦੇਸ਼ ਦੇ ਵਿੱਚ ਇੱਕ ਧਰਮ ਦਾ ਹਿੱਸਾ, ਓਨਾ ਹੀ ਦੂਜੇ ਧਰਮ ਦਾ ਸਤਿਕਾਰ, ਸਤਿਕਾਰ ਔਰ ਆਪਸੀ ਭਾਈਚਾਰਾ ਕਾਇਮ ਰਹੇਗਾ ਤੇ ਦੇਸ਼ ਦੇ ਵਿੱਚ ਇਨਵੈਸਟਮੈਂਟ ਦਾ ਮਾਹੌਲ ਬਣੇਗਾ। ਜੇ ਦੇਸ਼ ਦੇ ਵਿੱਚ ਉਹਦੇ ਨਾਲ ਕੀ ਹੁੰਦਾ, ਦੇਖੋ ਸਾਡੇ ਜਿਹੜੇ ਪੜੋਸੀ ਮੁਲਕ ਨੇ ਉਹ ਹਿੰਦੁਸਤਾਨ ਦੇ ਵਿੱਚ ਕਦੀ ਵੀ ਸ਼ਾਂਤੀ ਨਹੀਂ ਵੇਖਣਾ ਚਾਹੁੰਦੇ, ਕਿਉਂਕਿ ਹਿੰਦੁਸਤਾਨ ਇੱਕ ਤਰੱਕੀ ਦੀ ਰਾਹ 'ਤੇ ਜਾ ਰਿਹਾ, ਉਹਦੇ ਨਾਲ ਚਾਈਨਾ, ਪਾਕਿਸਤਾਨ, ਅਮੈਰੀਕਾ ਸਭ ਨੂੰ ਖਤਰਾ, ਕਿਉਂਕਿ ਇੱਥੇ ਜਿਹੜੀ ਹੈ ਉਹ ਬਹੁਤ ਲੰਬਾ ਉਹਦਾ ਹੈ। ਉਸ ਤੋਂ ਬਾਅਦ ਮੈਂ ਹੁਣ ਇਹ ਗੱਲ ਕਰ ਰਿਹਾ, ਉਹਨੇ ਏਜੰਸੀ ਉਹਦਾ ਫਾਇਦਾ ਲੈਂਦੀਆਂ, ਅਫਵਾਹਾਂ ਫੈਲਾਉਂਦੀਆਂ, ਅਫਵਾਹਾਂ ਤੋਂ ਬਾਅਦ ਦਾਦਰੀ ਵਰਗੇ ਕਾਂਡ ਹੁੰਦੇ ਨੇ। ਸੋ ਇੱਕ ਖਬਰ ਸੁੰਦਰਪਾਲ ਜੀ ਆ ਰਹੀ ਹੈ ਕਿ ਜਿਹੜੇ ਦੇਸ਼ ਭਰ ਦੇ ਵਿੱਚ ਜਿਹੜਾ ਉਹ ਵੱਖ ਵੱਖ ਸਟੇਟਾਂ ਦੇ ਵਿੱਚ ਕਿਸਾਨਾਂ ਨੇ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਉਹ ਖੁਦਕੁਸ਼ੀਆਂ ਹੋਈਆਂ ਨੇ, ਕਿਉਂਕਿ ਕਿਸਾਨਾਂ ਦੀ ਹਾਲਤ ਇੰਨੀ ਖਰਾਬ ਹੈ ਕਿ ਕਦੇ ਜਿਹੜਾ ਉਹ ਮੌਸਮ ਮਾਰ ਜਾਂਦਾ ਹੈ, ਕਦੇ ਟੈਕਸ ਮਾਰ ਜਾਂਦੇ, ਕਦੇ ਖਾਦਾਂ ਮਾਰ ਜਾਂਦੀਆਂ, ਮਤਲਬ ਉਹ ਪਰੇਸ਼ਾਨ ਹੋ ਜਾਂਦੇ ਆ ਅਤੇ ਖੁਦਕੁਸ਼ੀ ਦਾ ਰਾਸਤਾ ਅਪਣਾ ਲੈਂਦੇ ਨੇ। ਅਤੇ ਉਹਦੇ ਵਿੱਚ ਸੁਪਰੀਮ ਕੋਰਟ ਨੇ ਕੱਲ੍ਹ ਕੇਂਦਰ ਸਰਕਾਰ ਨੂੰ ਕਿਹਾ ਕਿ ਆਪਣਾ ਜਿਹੜਾ ਉਹ ਜਵਾਬ ਦਾਇਰ ਉਹਨੇ ਮਤਲਬ ਸਮੇਂ ਸਿਰ ਕਿਉਂ ਨਹੀਂ ਕੀਤਾ ਔਰ ਕੇਂਦਰ ਸਰਕਾਰ ਨੂੰ ਜੁਰਮਾਨਾ ਪਾਇਆ ਉਹਨਾਂ ਨੇ। ਅਤੇ ਇਹਦੇ ਨਾਲ ਹੀ ਖਬਰ ਇਹ ਵੀ ਹੈ ਕਿ ਪੰਜਾਬ ਸਰਕਾਰ ਦਾ ਜੋ ਰਿਕਾਰਡ ਹੈ ਖੁਦਕੁਸ਼ੀਆਂ ਦੇ ਸੰਬੰਧ ਦੇ ਵਿੱਚ ਉਹ ਵੀ ਸਵਾਲਾਂ ਦੇ ਘੇਰੇ ਵਿੱਚ ਹੈ। ਕਿਵੇਂ ਦੇਖਦੇ ਹੋ ਇਸ ਖਬਰ ਨੂੰ? ਦੇਖੋ ਇਹ ਪੰਜਾਬ ਜਿਹੜਾ ਐਗਰੀਕਲਚਰ ਸੈਕਟਰ ਹੈ, ਪੂਰਾ ਦੇਸ਼ ਦਾ ਜਿਹੜਾ ਅਨਾਜ ਹੈ ਉਹ ਸਾਡੇ ਪੰਜਾਬ 'ਚੋਂ ਪੈਦਾ ਹੁੰਦਾ ਅਤੇ ਪੂਰੇ ਦੇ ਫਾਰਮਰ ਜਿਹੜੇ ਹੈ, ਫਾਰਮਰ ਤੁਸੀਂ ਹਿਸਾਬ ਲਗਾਓ ਕਿ ਫਾਰਮਰ ਦੀ ਜਿਹੜੀ ਰੋਜ਼ੀ ਰੋਟੀ ਹੈ, ਫਾਰਮਰ ਦੀ ਪੂਰੀ ਆਸ ਹੁੰਦੀ ਹੈ ਜਿਹੜੀ ਉਹਦੀ ਫਸਲ 'ਤੇ ਹੁੰਦੀ ਹੈ। ਜਿਹੜਾ ਗੌਰਮੈਂਟ ਸੈਕਟਰ ਦਾ ਔਫਿਸਰ ਹੈ, ਇੰਪਲੋਈ ਹੈ, ਉਹਨੂੰ 10 ਤਰੀਕ ਨੂੰ ਪੈਸੇ ਆ ਜਾਣੇ ਆ, ਸੈਲਰੀ ਆ ਜਾਣੀ ਆ, ਅਕਾਊਂਟ 'ਚ ਆ ਜਾਣੀ ਆ, ATM 'ਚੋਂ ਵਿਦਡਰਾ ਕਰਾ ਲੈਣੀ ਹੈ। ਲੇਕਿਨ ਜਿਹੜਾ ਫਾਰਮਰ ਹੈ ਉਹਨੂੰ ਉਹਦੀ ਹਾੜੀ ਅਤੇ ਦੂਜੇ 'ਤੇ ਆ ਕੇ ਉਹਨੂੰ ਉਹਦੀ ਮੰਡੀ ਦੇ ਵਿੱਚ ਫਸਲ ਸੁੱਟੇਗਾ ਅਤੇ ਪੈਸੇ ਮਿਲਣੇ ਆ। ਫਾਰਮਰ ਇਸ ਟਾਈਮ ਨਾਲ ਬੜਾ ਪਰੇਸ਼ਾਨੀ ਦੇ ਵਿੱਚੋਂ ਨਿਕਲ ਰਿਹਾ। ਮੈਂ ਗ੍ਰਾਫ ਦੇਖ ਰਿਹਾ ਸੀ, ਪਿਛਲੇ 50 ਦਿਨਾਂ ਦੇ ਵਿੱਚ ਹੀ 36 ਮੌਤਾਂ ਜਿਹੜੀਆਂ ਖੁਦਕੁਸ਼ੀਆਂ ਪੰਜਾਬ ਦੇ ਵਿੱਚ ਕਿਸਾਨਾਂ ਨੇ ਕਰ ਲਈਆਂ। ਪੰਜਾਬ ਦੇ ਵਿੱਚ ਫਸਲ ਰੁਲਦੀ ਪਈ ਹੈ। ਜੇ ਕਪਾਹ ਦੇ ਵਿੱਚੋਂ ਕ੍ਰਾਂਤੀ ਆਉਣ ਲੱਗੀ ਅਤੇ ਉਹਨੂੰ ਪਾਕਿਸਤਾਨ ਤੋਂ ਆਈ ਸਫੇਦ ਮੱਖੀ ਨੇ ਤਬਾਹ ਕਰ ਦਿੱਤਾ। ਇਸ ਟਾਈਮ ਪੰਜਾਬ ਦੇ ਵਿੱਚ ਨਾ ਤਾਂ ਇੱਥੇ ਉਹ ਲੇਬਰ ਰਹੀ ਹੈ, ਕਿਉਂਕਿ ਲੇਬਰ ਦੀ ਕੋਸਟ ਵੱਧ ਗਈ ਹੈ, ਪੈਸਟੀਸਾਈਡਸ ਦੇ ਰੇਟ ਵੱਧ ਗਏ ਨੇ, ਫਰਟੀਲਾਈਜ਼ਰ ਦੇ ਰੇਟ ਵੱਧ ਗਏ ਨੇ, ਉਸ ਤੋਂ ਬਾਅਦ ਜ਼ਮੀਨਾਂ ਦੇ ਰੇਟ ਵੱਧ ਗਏ ਨੇ। ਹੁਣ ਕਿਸਾਨ ਕੀ ਕਹਿ ਰਿਹਾ, ਕਿਸਾਨ ਕਹਿੰਦਾ ਕਿ ਜੇ ਮੈਂ 20,000 ਰੁਪਏ ਜਾਂ 25,000 ਰੁਪਏ ਸਾਲ ਦਾ
ठेका जमीन का देना इतना चंगा जमीन वेच के मैं बैंक च पैसे जमा करावा उहदे विचों ही डबल हो जाते हैं उहदे विचों ही मैनू ज़्यादा आ जाते हैं हुण उह ना तां किसानां दे कोल उन्नी लेबर रही है क्योंकि अगे सीगा आउटसाइड स्टेट्स बिहार यूपी दे लोग कुछ गरीब सीगा गरीब तबका जिहड़ा इत्थे आ के लेबर कर जांदा सी और हमेशा पंजाब सरकार की भी यह मंशा रही है कि असी किसानां दे मुद्दे नूं ज़्यादा हैवी ना होण दईए क्योंकि ये नाल क्योंकि सूबे की सरकार की भी एक बहुत वड्डी इंसल्ट हुंदी आ और इस करके एक कोर्ट्स दे विच भी जिहड़े ना अपने सही जिहड़ियां ये जिहड़ा हुण इन्हां नूं नोटिस आया इस करके आया ये उन्हां नूं सही पोजिशन नहीं दसदे जबकि मैं तुहानूं दसदा जी मालवे दे विच चले जाओ इदां इदां दे पिंड है जिथे पिंड दे विच 40-40 25-25 मौतां सिर्फ जिहड़ियां इस करके हो चुकियां उह सुसाइड कर चुके ने एक फैमिली की मैं गल कर रहा बठिंडे दे विच एक बठिंडे दे लागे एक पिंड आ उस फैमिली दी चार पुश्तां दे विचों लगातार सुसाइड हो रही है इसे करके कि फार्मर जिहड़ा क्राइसिस विच है एग्रीकल्चर दा आढ़तियां दे कर्जे थले दबे पए आ आढ़ती इंट्रस्ट अपना लई जा रहा सूबे की सरकार जिहड़ी है अगे उहनूं उहदे लई ना तां सूबे की सरकार सेंटर नूं दस पा रही है ना अगों सेंटर उहदे विच कोई ठोस कदम चुक पा रही है। एक खबर है आयुर्वेदिक दवाइयां दे संबंध विच कल पंजाब ते हरियाणा हाई कोर्ट ने एक नोटिस लिया कि ये इन्नी वड्डी पद्धर उत्ते दवाइयां किवें बन रही ते बिक रही इन्हां उत्ते भी चैक होना चाहिए तो किवें सोचदे हो क्योंकि इस वेले सब तो ज़्यादा बोलबाला है इन्हां दवाइयां दा जिहड़ियां बिना किसी टैसट तो बिना किसी रिकमेंडेशन तो जिहड़ियां वो बिकी जा रही और लोग खाई जा रहे उहदे साइड इफेक्ट्स भी होंदे होणगे। बिल्कुल किवें देखो जिस तरह अपने एलोपैथिक दे विच ट्रैंकुलाइजर और सेडेटिव ड्रग्स होंदियां इदां ही आयुर्वेदिक दे विच कई हुंदियां इदां दियां जड़ियां बूटियां जिहड़ियां जिहड़ियां दिमाग ते इफेक्ट करदियां एक जटामनसी है जिवें जटामनसी सेडेटिव ड्रग है जदों आपां जटामनसी नूं आपां पानी च घोल के पी लैंदे तां सानूं आराम नाल नींद आ जांदी है ते इदां ही सेम जिहड़ा एलोपैथिक सिस्टम है ये आयुर्वेदिक तो ही अगे डेरीवेटिव एलोपैथिक्स बनते हैं क्योंकि एलोपैथ आयुर्वेदिक नूं जदों कंस्ट्रक्ट किया जाता एनालाइज किया जाता उन्हां नूं कैमिकली रिफाइंड किया जाता फिर एलोपैथिक ड्रग्स तैयार होंगे बहुत अच्छा मैं कहना ये एक बड़ा चैकआउट होना चाहिए हाँ कुछ लिमिटेड ड्रग्स है जिहड़ियां सौंफ जवैन काला नमक इन्हां तो तैयार होंदियां इन्हां दे पपीते दे बीज या खीर चार जिथों मर्जी होंदियां होण हां जी लेकिन अल्टीमेट उहदा इक टेस्ट तां होणा चाहीदा हां बिल्कुल क्योंकि लोकां दी सेहत नाल इक तरहां नाल इह खलवाड़ हो जांदा नहीं नहीं जौल साहब इहदा इक दूजा पहलू भी है हुण मान लो जिहड़े विलेजेस छोटे छोटे सैक्टर है जिथे गवर्नमेंट दी पूरी अप्रोच नहीं हो सकदी हां जी हां जी उत्थे उही नीम हकीम छोटियां पुड़ियां दे के अपना जिहड़ा उह कम चलाई जा रहे सुरेंद्रपाल जी खबरां बहुत सारियां ने लेकिन समां थोड़ा घट है ते तुसीं आए बहुत बहुत मेहरबानी।